ਮਿਸਤਰੀ ਆਵੇ 5000 ਕਾਲਾ ਸਲਾਮ ਨਗਰ ਤੇ ਦੇਸਾਰ ਇਹ ਭਾਈ ਬੜੀ ਸ਼ੁਕਰੀਆ ਇਹਨਾਂ ਭਰਾਵਾਂ ਨੇ ਪਟੇਲੀ ਦਾ ਤਾਲਬ ਕੀਤਾ ਉਹਨਾਂ ਦੇ ਤਾਲਬ ਦਾ ਸਾਰੇ ਭਰਾਵਾਂ ਦੀ ਰਲ ਕੇ ਮਿਹਨਤ ਤੇ ਰਲ ਕੇ ਆਦੀ ਤਾਲਬ ਦਾ ਇਹਨਾਂ ਨੇ ਟੂਰਨਾਮੈਂਟ ਕਰਾਇਆ ਵਾ ਆਹੇ ਸਰਵਿਸ ਟਾਈਮ ਦਾ ਕਮਾਲ ਇਹ ਫੁੱਲ ਦੂਰ ਗੱਡੀ ਹੋ ਗਈ ਗੱਡੀ ਦੂਸਰੇ ਚੱਕਰ ਵਾਸਤੇ ਆ ਰਹੀ ਹੈ ਗੱਡੀ ਇਹ ਨਿਕਲੀ ਨੇ 10 ਮਿੰਟ ਇਹ ਮੇਰੇ ਕੀਤੇ ਹੋਏ ਕਲੀਅਰ ਚਾਚੇ ਮੰਜ਼ੂਰ ਚੈੱਕ ਕਰੇ